ਸਾਰੇ ਆਪਾਂ ਜਾਣਦੇ ਹਾਂ ਕਿ ਲੋਕਸ਼ਾਹੀ ਦਾ ਸਭ ਤੋਂ ਵੱਡਾ ਮਹਾਂਕੁੰਭ ਜਿਹੜਾ ਹੈ ਉਹ ਹੋਣ ਜਾ ਰਿਹਾ, ਔਰ ਪੰਜਾਬ 'ਚ ਚੋਣਾਂ 1 ਜੂਨ ਨੂੰ, ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ 'ਚ 2 ਸਾਲਾਂ 'ਚ ਤਮਾਮ ਲੋਕ ਹਿੱਤ ਵਾਸਤੇ ਕੰਮ ਕੀਤੇ ਆ। ਚਾਹੇ ਤੁਸੀਂ ਨੌਕਰੀਆਂ ਦੀ ਗੱਲ ਕਰ ਲਓ, ਵਿਦਾਊਟ ਐਨੀ ਫੇਵਰਿਜ਼ਮ, ਕੋਈ ਭਾਈ ਭਤੀਜਾਵਾਦ ਨਹੀਂ, ਮੈਰਿਟ 'ਤੇ 42,000 ਤੋਂ ਵੱਧ ਨੌਕਰੀਆਂ ਦੀ ਸ਼ੁਰੂ, ਲੋਕਾਂ ਦੀ ਸਹੂਲਤ ਵਾਸਤੇ ਸ਼ਾਨਦਾਰ ਮੁਹੱਲਾ ਕਲੀਨਿਕ ਖੋਲ੍ਹੇ ਜਿਹਦੇ 'ਚ 1.5 ਕਰੋੜ ਲੋਕਾਂ ਨੇ ਜਿਹੜਾ ਆਪਣਾ ਇਲਾਜ ਕਰਾਇਆ ਫ੍ਰੀ ਆਫ ਕੋਸਟ। ਸ਼ਾਨਦਾਰ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਆ, ਲੋਕਾਂ ਨੂੰ ਜਿਹੜਾ ਬਿਜਲੀ ਫ੍ਰੀ, ਮਾਨ ਸਾਹਿਬ ਦੀ ਸਰਕਾਰ ਨੇ 300 ਯੂਨਿਟ ਬਿਜਲੀ ਫ੍ਰੀ ਦੇ ਕੇ ਤਕਰੀਬਨ 90% ਲੋਕਾਂ ਦਾ ਜੀਰੋ ਬਿੱਲ ਬਿਜਲੀ ਆ ਰਿਹਾ, ਜਿਹਦੇ ਨਾਲ ਹਰੇਕ ਪਰਿਵਾਰ ਦਾ 3 ਤੋਂ 4 ਹਜ਼ਾਰ ਰੁਪਇਆ ਪਰ ਮੰਥ ਬਚਦਾ, ਉਹਦੇ ਪਰਿਵਾਰ 'ਤੇ ਆਰਥਿਕ ਬੋਝ ਘਟਦਾ। ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ ਔਰ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਏਜੰਡਾ ਹੈ, ਅਸੀਂ ਚਾਹੁੰਦੇ ਲੋਕਾਂ ਦੀਆਂ ਜ਼ਿੰਦਗੀਆਂ ਬਿਹਤਰ ਬਣਾਉਣੀਆਂ ਔਰ ਲੋਕਾਂ ਦੀ ਜਿਹੜਾ ਆਰਥਿਕ ਬੋਝ ਆ ਉਹਨੂੰ ਘਟਾਇਆ ਜਾਵੇ। ਬਿਹਤਰੀਨ ਸਕੂਲ ਬਣ ਰਹੇ ਅਤੇ ਲੋਕ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਾਉਣਗੇ, ਲੋਕਾਂ ਦਾ ਪ੍ਰਾਈਵੇਟ ਵਾਲਾ ਜਿਹੜਾ ਦੁਨੀਆ ਭਰ ਦਾ ਲੱਖਾਂ ਕਰੋੜਾਂ ਦਾ ਖਰਚ ਘਟੂ, ਬੱਚਿਆਂ ਦੀ ਪੜ੍ਹਾਈ ਅਤੇ ਬਜ਼ੁਰਗਾਂ ਦੀ ਦਵਾਈ, ਇਹ ਮੇਨ ਖਰਚਾ ਅੱਜ ਕੱਲ੍ਹ ਹਰ ਪਰਿਵਾਰ ਦਾ ਹੈ, ਬਜ਼ੁਰਗਾਂ ਨੂੰ ਫ੍ਰੀ ਆਫ ਕੋਸਟ। ਜਿਹੜਾ ਬੰਦਾ ਛੋਟੀ ਮੋਟੀ ਵੀ ਮੰਨ ਲਓ ਬਿਮਾਰੀ, ਬੁਖਾਰ ਚੜ੍ਹ ਗਿਆ, ਸਿਰ ਦਰਦ, ਕੋਈ ਹੋਰ ਛੋਟਾ ਮੋਟਾ ਜ਼ਖਮ ਹੈ, ਉਹ ਸ਼ਹਿਰਾਂ 'ਚ ਭੱਜਦਾ ਸੀ, ਸ਼ਹਿਰ 'ਚ ਪ੍ਰਾਈਵੇਟ ਜਿਹੜੇ ਹੋਸਪਿਟਲ ਉਹਨੂੰ ਐਕਸਪਲੋਇਟ ਕਰਦੇ ਆ, ਉਹਦਾ ਖਰਚਾ ਬਹੁਤ ਹੁੰਦਾ। ਮੁਹੱਲਾ ਕਲੀਨਿਕ ਦੇ ਰਾਹੀਂ 40 ਤੋਂ ਵੱਧ ਫ੍ਰੀ ਆਫ ਜਿਹੜੇ ਟੈਸਟ, ਜਿਹੜੇ ਚਾਹੇ ਉਹ ਬਲੱਡ ਟੈਸਟ ਹੈ, ਯੂਰਨ ਟੈਸਟ ਹੈ ਫ੍ਰੀ। ਸੋ ਅਸੀਂ ਇੱਕੋ ਏਜੰਡਾ ਆ ਸਾਡਾ ਕਿ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣਾ, ਆਉਣ ਵਾਲਾ ਭਵਿੱਖ ਪੰਜਾਬ ਬਿਹਤਰ ਬਣਾਉਣਾ, ਉਸ ਤਮਾਮ ਉਪਲਬਧੀਆਂ ਨੂੰ ਲੈ ਕੇ, ਔਰ ਜਿਹੜਾ ਸਾਡਾ ਜਥੇਬੰਦਕ ਢਾਂਚਾ ਵਲੰਟੀਅਰ ਸਾਹਿਬਾਨ, ਦੇਖੋ ਪਾਰਟੀ ਦਾ ਬੇਸ ਵਲੰਟੀਅਰ, ਉਹਨਾਂ ਨੂੰ ਲਗਾਤਾਰ ਸਾਡੀ ਲੀਡਰਸ਼ਿਪ ਕੰਸਲਟੇਸ਼ਨ ਕਰ ਰਹੀ ਹੈ, ਗੱਲਬਾਤ ਕਰ ਰਹੀ ਹੈ, ਔਰ ਰਣਨੀਤੀ ਬਣਾਈ ਜਾ ਰਹੀ ਹੈ ਕਿ 13-0 ਨਾਲ ਆਮ ਆਦਮੀ ਪਾਰਟੀ ਨੇ ਕਿਤਨਾ ਜਿੱਤਣਾ ਹੈ, ਘਰ ਘਰ ਤੱਕ ਕਿਤਨਾ ਪਹੁੰਚਣਾ ਹੈ, ਉਹਦੇ ਵਾਸਤੇ ਅੱਜ ਸਾਡੇ ਦੋਨੋਂ ਵੱਡੇ ਲੀਡਰ ਇੱਥੇ ਪਹੁੰਚ। ਕੰਮ ਸਾਹਿਬ, ਬਾਤ ਕੀ ਜਾਏ, ਲੋਕ ਸਭਾ ਚੁਣਾਵ ਹੈ, ਇਸ ਦੌਰਾਨ ਪਿਛਲੀ ਵਾਰ ਜਬ ਉਪ ਚੁਣਾਵ ਹੋਏ ਤੇ ਸੁਸ਼ੀਲ ਕੁਮਾਰ ਰਿੰਕੂ ਕੋ ਪਾਰਟੀ ਨੇ ਉਤਾਰਾ ਥਾ, ਠੀਕ ਹੈ, ਬੜੀ ਲੀਡ ਸੇ ਜੀਤੇ, ਲੇਕਿਨ ਐਸਾ ਕਿਆ ਹੁਆ ਕਿ ਵੋ ਪਾਰਟੀ ਛੋੜ ਕੇ ਬੀਜੇਪੀ ਮੇਂ ਸ਼ਾਮਿਲ ਹੋ ਗਏ, ਔਰ ਜਲੰਧਰ ਸੇ ਅਭੀ ਤੱਕ ਆਮ ਆਦਮੀ ਪਾਰਟੀ ਨੇ ਕੋਈ ਕੈਂਡੀਡੇਟ ਵੀ ਅਨਾਉਂਸ ਨਹੀਂ ਕੀਤਾ। ਦੇਖਿਏ, ਆਮ ਆਦਮੀ ਪਾਰਟੀ ਨੇ ਉਨਕੋ MLA ਕਾ ਇਲੈਕਸ਼ਨ ਹਾਰੇ ਹੋਏ ਕੋ ਮੈਂਬਰ ਪਾਰਲੀਮੈਂਟ ਬਣਾਇਆ, ਹਮਾਰੇ ਦੋਨੋ ਆਨਰੇਬਲ ਚੀਫ ਮਿਨਿਸਟਰੋਂ ਨੇ ਲਗਾਤਾਰ ਕੈਂਪੇਨ ਕੀ, ਹਮਾਰੇ ਵਲੰਟੀਅਰਸ ਨੇ ਦਿਨ ਰਾਤ ਕੀਆ। ਅਬ ਯੇ ਤੋ ਵੋਹੀ ਬਤਾ ਸਕਤੇ ਹੈ ਕਿ ਇੱਕ ਸੱਤਾਧਾਰੀ ਪਾਰਟੀ ਕੋ ਛੋੜ ਕਰ ਜੋ ਲੰਬੇ ਸਮੇਂ ਤੱਕ ਪੰਜਾਬ ਮੇਂ ਆਨੇ ਵਾਲੇ ਸਮੇਂ ਮੇਂ ਸ਼ਾਸਨ ਕਰੇਗੀ, ਔਰ ਇੱਕ ਜਲੰਧਰ ਮੇਂ ਚੌਥੇ ਨੰਬਰ ਪਰ ਆਨੇ ਵਾਲੀ ਭਾਜਪਾ ਕੋ ਜੁਆਇਨ ਕੀਆ, ਇਸਕੇ ਪੀਛੇ ਤੋ ਬੜਾ ਸਪਸ਼ਟ ਹੈ, ਜਾਂ ਤੋ ਵੋ ਬੜਾ ਪ੍ਰਲੋਭਨ ਲਾਲਚ ਦਿਆ ਗਿਆ ਹੈ, ਜਾਂ ਉਨਕੋ ਕੋਈ ਸਕੈਮ ਮੇਂ ਉਨਕੋ ਡਰਾਇਆ ਧਮਕਾਇਆ ਗਿਆ, ਯਹੀ ਬੀਜੇਪੀ ਕੇ ਹਥਿਆਰ ਹੈ। ਤੋ ਸੁਭਾਵਿਕ ਸੀ ਬਾਤ ਹੈ, ਬੀਜੇਪੀ ਕਾ ਤੋ ਕੋਈ ਫਿਊਚਰ ਪੰਜਾਬ ਮੇਂ ਹੈ ਨਹੀਂ, ਇਸਕੇ ਬਾਵਜੂਦ ਅਗਰ ਵੋ ਜੁਆਇਨ ਕਰ ਰਹੇ ਹੈ ਤੋ ਸਪਸ਼ਟ ਮਾਨਨਾ ਹੈ ਕਿ ਕਹੀਂ ਨਾ ਕਹੀਂ ਉਨ੍ਹਾਂ ਨੇ ਜਲੰਧਰ ਔਰ ਪੰਜਾਬ ਕੇ ਲੋਕੋਂ ਸੇ ਗੱਦਾਰੀ ਕੀ ਔਰ ਪੰਜਾਬ ਕੇ ਲੋਕ ਉਨਕੋ ਮਾਕੂਲ ਜਵਾਬ ਦਿੱਤਾ। ਪਰ ਉਨ੍ਹਾਂ ਦਾ ਤਾਂ ਕਹਿਣਾ ਹੈ, ਅਗਰ ਬਾਤ ਕੀ ਜਾਏ ਤੇ ਉਨਕੇ ਸਾਥ ਸ਼ੀਤਲ ਅੰਗਰਾਲ ਵੀ ਜੋ ਭਾਜਪਾ ਮੇਂ ਗਏ, ਔਰ ਉਸਕੇ ਬਾਅਦ ਜਾਤੇ ਹੀ ਉਨ੍ਹਾਂ ਨੇ ਬਿਆਨ ਚੇਂਜ ਕਰ ਦਿਆ, ਉਨ੍ਹਾਂ ਨੇ ਕਿਹਾ ਕਿ ਜੋ 25 ਕਰੋੜ ਲੋਟਸ ਆਪਰੇਸ਼ਨ ਥਾ ਵੋ ਬਿਆਨ ਜੋ ਹੈ ਪਾਰਟੀ ਨੇ ਦਿਲਵਾਏ ਥੇ। ਦੇਖੀਏ, ਜਿਨ ਸ਼ਖਸ ਕਾ ਆਪਨੇ ਨਾਮ ਲਿਆ ਹੈ ਉਨਕੋ ਵੀ ਵਿਧਾਇਕ ਆਮ ਆਦਮੀ ਪਾਰਟੀ ਨੇ ਬਣਾਇਆ, ਔਰ ਉਨਪੇ ਕਈ ਤਰੀਕੇ ਕੇ ਸੰਗੀਨ ਜੁਰਮ ਹੈ, ਦੋਸ਼ ਹੈ, ਔਰ ਵੋ ਚਾਹਤੇ ਥੇ ਕਿ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਜੀ ਕੀ ਸਰਕਾਰ ਉਨਕੋ ਫੇਵਰ ਕਰੇ ਔਰ ਉਨਕੋ ਬਚਾਏ, ਲੇਕਿਨ ਮਾਨ ਸਾਹਿਬ ਕੀ ਸਰਕਾਰ ਨੇ ਫਰੋਮ ਦਾ ਫਸਟ ਡੇ ਕਹਾ ਹੈ, ਆਪਣਾ ਹੋ ਚਾਹੇ ਬੇਗਾਨਾ, ਕਰਪਸ਼ਨ ਲੁੱਟ ਖਸੁੱਟ ਮੇਂ ਕੋਈ ਕੰਪਰੋਮਾਈਜ਼ ਨਹੀਂ, ਔਰ ਮੈਨੂੰ ਲੱਗਦਾ ਹੈ ਇਸੀ ਕਾਰਨ ਵੋ ਪਾਰਟੀ ਛੋੜ ਕੇ ਗਏ ਹੈ, ਔਰ ਵੋ ਖੁਦ ਮਾਨ ਰਹੇ ਕਿ ਆਪਰੇਸ਼ਨ, ਦੇਖੀ ਆਪਰੇਸ਼ਨ ਲੋਟਸ ਐਗਜਿਸਟ ਨਹੀਂ ਕਰ ਰਹਾ, ਇਹ ਤਾਂ ਕੋਈ ਮਾਨ ਨਹੀਂ ਸਕਦਾ।
वो दोनों लोग हमारे भी ऑपरेशन लोटस का जो है शिकार हुए। चंडीगढ़ में क्या हुआ आपने देखा, हिमाचल में क्या हो रहा है, देश भर में ऑपरेशन लोटस लगातार काम कर रहा है, कोई लुकी छिपी बात नहीं है। तो हमारे ये दोनों लोग भी जो है ऑपरेशन लोटस का शिकार हुए हैं, लेकिन इन्होंने जलंधर से गद्दारी की है, जलंधर के लोग उनको जवाब देंगे। सर, पिछले जिमनी चोणां दे विच पैराशूट एंट्री दित्ती गई सी सुशील कुमार रिंकू नूं, इस बार पार्टी अपना ही कोई नुमाइंदा उतारेगी या किसी होर पार्टी तों लैके आएगी? पार्टी ने फ्रॉम फॉर्मेशन ऑफ गवर्नमेंट, गवर्नमेंट बनाउण तों पहलां भी, चाहे अरविंद केजरीवाल जी होण साडे माणयोग मुख्यमंत्री दिल्ली, चाहे मान साहब होण माणयोग मुख्यमंत्री पंजाब, असीं हमेशा क्या है जिहड़े साफ सुथरे ਰਾਜਨੀਤੀ ਨੂੰ ਪਸੰਦ ਕਰਦੇ ਆ ਲੋਕ, ਜਿਹੜੇ ਪੰਜਾਬ ਦੀ ਬਿਹਤਰੀ ਲਈ ਕੰਮ ਕਰਨਾ ਚਾਹੁੰਦੇ ਉਹਨਾਂ ਦਾ ਸਵਾਗਤ ਜੀ, ਤੇ ਅਸੀਂ ਤਾਂ ਪੂਰੀਆਂ ਉਮੀਦਾਂ ਨਾਲ ਉਹਨਾਂ ਨੂੰ ਜਿਤਾਇਆ ਵੀ, ਹੁਣ ਤੇ ਗੱਦਾਰੀ ਉਹਨਾਂ ਨੇ ਕੀਤੀ ਹੈ ਤੇ ਉਹਨਾਂ ਦਾ ਸਵਾਲ ਹੈ। ਜਿੱਥੋਂ ਤੱਕ ਪਾਰਟੀ ਦੀ ਗੱਲ ਹੈ, ਪਾਰਟੀ ਬਹੁਤ ਜਲਦੀ ਜਲੰਧਰ ਆਪਣਾ ਕੈਂਡੀਡੇਟ ਅਨਾਊਂਸ ਕਰੇਗੀ। ਅੱਛਾ, ਪਾਰਟੀ ਪਾਰਟੀ ਵਰਕਰਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਹੜੇ ਰੁੱਸੇ ਆ ਸੁਸ਼ੀਲ ਕੁਮਾਰ ਰਿੰਕੂ ਤੇ ਫਿਰ ਸ਼ੀਤਲ ਉਗਰਾਹਾਂ ਨੂੰ ਨਹੀਂ ਮਨਾਇਆ ਗਿਆ ਪਾਰਟੀ ਦੇ ਵੱਲੋਂ? ਉਹ ਰੁੱਸੇ ਨਹੀਂ ਆ, ਉਹਨਾਂ ਨੇ ਤੇ ਗੱਦਾਰੀ ਕਰਤੀ, ਉਹਨਾਂ ਨੇ ਤੇ ਜਦੋਂ ਉਹਨਾਂ ਨੂੰ ਟਿਕਟ ਦੇ ਦਿੱਤੀ ਪਾਰਟੀ ਨੇ, ਇੱਕ ਇਲੈਕਸ਼ਨ ਜਿਤਾਇਆ, ਦੂਸਰੇ ਟਿਕਟ ਦੇ ਦਿੱਤੀ, ਜੇ ਇਸ ਤੋਂ ਬਾਅਦ ਵੀ ਛੱਡ ਕੇ ਉਸ ਭਾਜਪਾ ਦਾ ਦਮਨ ਫੜ ਰਿਹਾ ਜਿਹੜੀ ਚੌਥੇ ਨੰਬਰ ਤੇ ਆ, ਤੇ ਸੁਭਾਵਿਕ ਜੀ ਗੱਲ ਹੈ ਕਿਤੇ ਨਾ ਕਿਤੇ ਵੱਡਾ ਲਾਲਚ ਦਿੱਤਾ ਗਿਆ। ਹਾਂ, ਜਿਹੜੇ ਸਾਡੇ ਵਲੰਟੀਅਰ ਸਾਹਿਬਾਨ ਹੈ ਉਹ ਇਮੋਸ਼ਨਲ ਹੈ, ਉਹ ਆਪਣਾ ਦੁੱਖ ਦਰਦ ਕਰ ਲੈਂਦੇ ਆ, ਕਈ ਵਾਰ ਕੱਢ ਲੈਂਦੇ ਆ, ਲੇਕਿਨ ਉਹ ਪਾਰਟੀਆਂ ਨਹੀਂ ਬਦਲਦੇ। ਔਰ ਹੁਣ ਸਾਰੇ ਇਹ ਵੱਡੀ ਲੜਾਈ ਜਿੱਥੇ ਲੋਕਸ਼ਾਹੀ ਔਰ ਤਾਨਾਸ਼ਾਹੀ ਜਿਹੜੀ ਦੇਸ਼ ਵੱਧ ਰਹੀ ਹੈ ਔਰ ਲੋਕਸ਼ਾਹੀ ਨੂੰ ਬਚਾਉਣ ਵਾਸਤੇ ਲਗਾਤਾਰ ਲੜਾਈ ਵਾਸਤੇ ਸਾਰਾ ਕਮਰ ਆ ਜਿਹੜੇ ਸਾਡੇ ਵਲੰਟੀਅਰ ਸਾਹਿਬਾਨ ਹੈ।